हाँ जी, ਅਸੀਂ ਬੱਚੇ ਨੂੰ ਸਾਹ ਦੀ ਪ੍ਰੋਬਲਮ ਸੀਗੀ ਜੀ। ਇਹਨੂੰ ਅਸੀਂ ਰੋਜ਼ ਮੌਇਸਚਰਾਈਜ਼ਰ ਕਰਦੇ ਸੀ, ਭਾਫ ਦਿੰਦੇ ਸੀਗੇ ਡੇਲੀ। ਇੱਕ ਐਲਰਜੀ ਦੀ ਗੋਲੀ ਦਿੰਦੇ ਸੀ ਡੇਲੀ ਰਾਤ ਨੂੰ ਪੈਣ ਲੱਗੇ। ਹੁਣ ਅਸੀਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪਤਾਲ ਤੋਂ ਮੈਡੀਸਨ ਲਈ ਹੈ ਜੀ। 1 ਮਹੀਨਾ ਹੋ ਗਿਆ ਬੱਚੇ ਨੂੰ, ਤਕਰੀਬਨ 80-85 ਪੈਸੇ ਫਰਕ ਆਈ। ਹੁਣ ਠੀਕ ਆ, ਦੁਬਾਰਾ ਫੇਰ ਦਿਖਾਉਣਾ ਹੈ ਅਸੀਂ, ਤੇ ਕੋਈ ਪ੍ਰੋਬਲਮ ਸਾਨੂੰ ਲੱਗੇ ਤਾਂ ਮੈਡੀਸਨ ਠੀਕ ਆ, ਬੱਚਾ ਸਾਡਾ ਠੀਕ ਹੈ।